सत श्री अकाल, नमस्कार। अपना पंजाब NRI TV चैनल देख रहे दर्शकों का मैं सोनिया स्वागत करती हूँ। खबरों की शुरुआत करते हैं अमरीका तो, जिथे विदेश मंत्री माइक पोंपियो ने बीते दिन चीनी राष्ट्रपति शी जिनपिंग के तिब्बती बुद्ध धर्म के पॉप को उत्साहित करने के मद्देनज़र तिब्बत में चीन की कार्रवाई से चिंता जाहिर की है। उन्होंने बीजिंग नूं आख्या है कि वह तिब्बती धार्मिक गुरु दलाई लामा जां उन्होंने प्रतिनिधियों तो बिना शर्त गलबात कर सुलह ते पहुंचे। पोंपियो ने एक प्रेस ब्रीफिंग के दौरान आख्या है कि जनरल सकत्तर के हाल ही के बयान च बुद्ध धर्म के पाप अते बुद्ध धर्म नाल लड़न के हाल ही के सदे के प्रकाश विच तिब्बत विच चीनी कार्रवाई संबंधित चिंतित ने। उन्होंने आख्या कि असी बीजिंग नूं यह लगातार कहते रहांगे कि वह दलाई लामा जां उन्हां दे प्रतिनिधियों नाल बिना शर्त गल करके मतभेदां नूं दूर करन दी गलबात करन। उधर ताइवान वालों बीते दिन पासपोर्ट च तब्दीली करदियां रिपब्लिक ऑफ चाइना शब्दां नूं हटा दित्ता है। ताइवान ने बीते दिन एक नवा पोस्टर जारी किया अते इस विचों रिपब्लिकन ऑफ चाइना शब्दां नूं हटा दित्ता है। इस दे इलावा पासपोर्ट ते लिखे ताइवान शब्द दे फॉन्ट साइज़ नूं भी वधा दित्ता है। ताइवान का यह कदम प्रभुसत्ता की दशा विच वधन संबंधी महत्वपूर्ण कदम मनिया जा रहा है। सरकार ने आख्या है कि पुराने पासपोर्ट के कारण ताइवान के यात्रियों नूं चीन का नागरिक समझ के महामारी नाल संबंधित यात्रा पाबंदियां लगाईयां जा रही सन। कई देशों विच पुराना पासपोर्ट संबंधी भरम भी सी क्योंकि उसते चीन लिखा हुआ सी। चीन ताइवान नूं अपना हिस्सा मानता है। असल विच माउत्से तुंग दीआं कम्यूनिस्ट ताकतां तों युद्ध हारन दे बाद 1949 विच ताइवान की स्थापना चीनी गणराज के रूप में की गई सी। इस तो बाद कम्यूनिस्ट चीन नूं पीपल्स रिपब्लिक ऑफ चाइना नाम दिता गया सी। ऑस्ट्रेलियाई प्रधानमंत्री स्कॉट मैरिसन ने शुक्रवार नूं कोरोना पाबंदियां हटाने लई तीन पड़ावी योजना का ऐलान किया है। पहले दौर विच यह योजना अगले तीन महीनों लई लागू की जाएगी ते नतीजों की समीक्षा करन तो बाद सरकार अगले पड़ा लई विचार करेगी। पर इस ऐलान के बावजूद हरेक राज अते प्रदेश सारे पड़ावां विच अपनी गति नाल अगे वधणगे। प्रधानमंत्री स्कॉट मॉरिसन ने शुक्रवार नूं राष्ट्रीय कैबिनेट की बैठक तो बाद आख्या कि पहले पड़ा मुताबिक रेस्टोरेंट अते कैफे सब तो पहला समाजिक दूरियां वाले उपावां दे नाल दोबारा खोलणगे। ਘਰਾਂ ਦੇ ਬਾਹਰ 10 ਲੋਕਾਂ ਦੇ ਇਕੱਠਿਆਂ ਹੋਣ ਅਤੇ ਘਰਾਂ ਦੇ ਅੰਦਰ 5 ਪ੍ਰਾਹੁਣਿਆਂ ਦੀ ਇਜਾਜ਼ਤ ਹੋਵੇਗੀ। ਵਿਆਹਾਂ ਵਿੱਚ ਹੁਣ ਜੋੜਾ ਅਤੇ ਜਸ਼ਨ ਮਨਾਉਣ ਤੋਂ ਇਲਾਵਾ 10 ਤੱਕ ਮਹਿਮਾਨ ਹੋਣ ਦੀ ਇਜਾਜ਼ਤ ਹੈ ਤੇ ਅੰਤਿਮ ਸੰਸਕਾਰ ਵਿੱਚ ਘਰ ਦੇ ਅੰਦਰ 20 ਅਤੇ ਬਾਹਰ 30 ਸੋਗ ਯਾਤਰੀ ਹੋ ਸਕਦੇ ਨੇ। ਹਾਲਾਂਕਿ ਹਰੇਕ ਇਕੱਤਰਤਾ ਨੂੰ ਉਸ ਸਥਿਤੀ ਵਿੱਚ ਸੰਪਰਕ ਵੇਰਵੇ ਰਿਕਾਰਡ ਕਰਨੇ ਚਾਹੀਦੇ ਨੇ। ਗੱਲ ਕਰਦੇ ਹਾਂ ਪੰਜਾਬ ਦੀ, ਜਿੱਥੇ ਕੇਂਦਰੀ ਫੂਡ ਪ੍ਰੋਸੈਸਿੰਗ ਉਦਯੋਗ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਅੱਜ ਐਲਾਨ ਕੀਤਾ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ 'ਚ 1000 ਕਿਲੋਮੀਟਰ ਲੰਬਾਈ ਵਾਲੇ 18 ਸੜਕੀ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਮਨਜ਼ੂਰੀ ਉਹਨਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਮਾਮਲਾ ਸੜਕ ਟਰਾਂਸਪੋਰਟ ਅਤੇ ਹਾਈਵੇ ਮੰਤਰੀ ਨਿਤਿਨ ਗਡਕਰੀ ਕੋਲ ਚੁੱਕਣ ਤੋਂ ਬਾਅਦ ਦਿੱਤੀ ਗਈ ਹੈ। ਇੱਥੇ ਜਾਰੀ ਇੱਕ ਬਿਆਨ 'ਚ ਕੇਂਦਰੀ ਮੰਤਰੀ ਨੇ ਆਖਿਆ ਕਿ ਨਵੀਆਂ ਸੜਕਾਂ ਦੀ ਉਸਾਰੀ ਲਈ ਤਜਵੀਜ਼ਾਂ 'ਚੋਂ ਬਹੁਗਿਣਤੀ ਪਿਛਲੇ ਅਕਾਲੀ ਦਲ ਅਤੇ ਭਾਜਪਾ ਸਰਕਾਰ ਵੇਲੇ ਭੇਜੀਆਂ ਗਈਆਂ ਸਨ ਪਰ ਹੁਣ ਤੱਕ ਲਟਕ ਰਹੀਆਂ ਸਨ ਕਿਉਂਕਿ ਕਾਂਗਰਸ ਸਰਕਾਰ ਨੇ ਇਹਨਾਂ ਪ੍ਰੋਜੈਕਟਾਂ ਦੀ ਸਹੀ ਤਰੀਕੇ ਪੈਰਵੀ ਕਰਨ 'ਚ ਦਿਲਚਸਪੀ ਨਹੀਂ ਵਿਖਾਈ। ਉਹਨਾਂ ਆਖਿਆ ਕਿ 3 ਨਵੇਂ ਸੜਕ ਲਿੰਕ ਦਿੱਲੀ ਅੰਮ੍ਰਿਤਸਰ ਕਟੜਾ ਚੌਹਮਾਰਗੀ ਐਕਸਪ੍ਰੈਸ ਵੇ ਨਾਲ ਸੰਬੰਧਿਤ ਨੇ ਜਿਨ੍ਹਾਂ ਨੂੰ ਪ੍ਰਵਾਨਗੀ ਮਿਲੀ ਹੈ। ਬਾਦਲ ਨੇ ਆਖਿਆ ਕਿ ਇਹਨਾਂ 18 ਪ੍ਰੋਜੈਕਟਾਂ 'ਚੋਂ 8 ਫਿਰੋਜ਼ਪੁਰ ਤੇ ਬਠਿੰਡਾ ਸੰਸਦੀ ਹਲਕਿਆਂ ਨਾਲ ਸੰਬੰਧਿਤ ਨੇ। ਬਾਦਲ ਨੇ ਆਖਿਆ ਕਿ ਨਵੇਂ ਪ੍ਰੋਜੈਕਟ ਜਿਨ੍ਹਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ 24 ਸ਼ਾਮਿਲ ਨੇ ਜੋ ਦਿੱਲੀ ਕਟੜਾ ਐਕਸਪ੍ਰੈਸ ਵੇ ਦਾ ਹਿੱਸਾ ਨੇ ਅਤੇ ਇਹਨਾਂ 'ਚ ਨਕੋਦਰ ਅੰਮ੍ਰਿਤਸਰ ਹਿੱਸੇ ਵੀ ਸ਼ਾਮਿਲ ਨੇ। ਉਹਨਾਂ ਆਖਿਆ ਕਿ ਇਹਨਾਂ ਪ੍ਰੋਜੈਕਟਾਂ 'ਤੇ 1 ਸਾਲ ਦੇ ਅੰਦਰ ਅੰਦਰ ਕੰਮ ਸ਼ੁਰੂ ਹੋਣ ਦੀ ਉਮੀਦ ਹੈ। ਉਧਰ ਪੰਜਾਬ 'ਚ ਨਕਲੀ ਸ਼ਰਾਬ ਮਾਫੀਆ ਵੱਲੋਂ ਕੀਤੇ ਗਏ ਘਪਲੇ ਦੀ ਜਾਂਚ 'ਚ ਉਸ ਸਮੇਂ ਨਵਾਂ ਮੋੜ ਆ ਗਿਆ ਜਦੋਂ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਮਨੀ ਲਾਂਡਰਿੰਗ ਦੇ ਅਧੀਨ ਕੇਸ ਦਰਜ ਕੀਤਾ ਗਿਆ। ਹਾਲਾਂਕਿ ED ਦੇ ਸੀਨੀਅਰ ਅਹੁਦੇਦਾਰ ਇਸ ਬਾਰੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਰਹੇ ਨੇ। ਵਿਭਾਗੀ ਸੂਤਰਾਂ ਵੱਲੋਂ ਇਸ ਸੰਬੰਧੀ ਪੁਸ਼ਟੀ ਕਰ ਦਿੱਤੀ ਗਈ ਹੈ। ED ਦੇ ਇੱਕ ਵੱਡੇ ਅਧਿਕਾਰੀ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਸਰਕਾਰ ਦੇ ਐਕਸਾਈਜ਼ ਮਹਿਕਮੇ ਅਤੇ ਪੰਜਾਬ ਪੁਲਿਸ ਵੱਲੋਂ ਹੁਣ ਤੱਕ ਰਿਕਾਰਡ ਸਾਂਝਾ ਨਾ ਕਰਨ ਕਾਰਨ ਹਾਰ ਕੇ ED ਨੂੰ ਕੇਸ ਦਰਜ ਕਰਨਾ ਪਿਆ ਹੈ ਕਿਉਂਕਿ ਪੰਜਾਬ ਪੁਲਿਸ ਵੱਲੋਂ ਪਿਛਲੇ 3 ਸਾਲਾਂ 2018, 2019 ਅਤੇ 2020 'ਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਿੰਨੀਆਂ ਵੀ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਫੜਨ ਲਈ ਜੋ ਕੇਸ ਦਰਜ ਕੀਤੇ ਗਏ ਨੇ ਹੁਣ ED ਵੱਲੋਂ ਉਹਨਾਂ ਸਾਰੇ ਕੇਸਾਂ ਨੂੰ ਮਰਜ ਕਰਕੇ ਮਨੀ ਲਾਂਡਰਿੰਗ ਦੇ ਸੈਕਸ਼ਨ 3 ਦੇ ਅਧੀਨ ਕੇਸ ਦਰਜ ਕੀਤਾ ਗਿਆ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਦੇਸ਼ ਦੁਨੀਆ ਦੀ ਹਰ ਖਬਰ ਤੇ ਨਜ਼ਰ ਰੱਖਣ ਦੇ ਲਈ ਹੁਣ ਸਾਡਾ ਡੇਲੀ ਇੰਟਰਨੈਸ਼ਨਲ ਐਡੀਸ਼ਨ ਪੜ੍ਹਨ ਦੇ ਲਈ ਲੌਗਇਨ ਕਰੋ ਸਾਡੀ ਵੈਬਸਾਈਟ ਤੇ www.apnapunjabmedia.com ਤੇ। ਤੇ ਇਸੇ ਦੇ ਨਾਲ ਹੀ ਤੁਸੀਂ ਇੱਥੇ ਸਾਡਾ ਡੇਲੀ ਈ ਪੇਪਰ ਵੀ ਪੜ੍ਹ ਸਕਦੇ ਹੋ ਤੇ ਜਲਦ ਹੀ ਵਿਜ਼ਿਟ ਕਰੋ ਸਾਡੀ ਵੈਬਸਾਈਟ ਤੇ।